हेलो सत श्री अकाल जी। मैं सोडी कार ड्राइविंग स्कूल पलाई रोड फगवाड़ा। अज सिमी मैडम की ड्राइविंग क्लास लास्ट हैगी जिदा इन्होंने आप गल करावांगे थोड़ी। Hello, well, my name is Simona. My nickname is Simi. I am from Hoshiarpur. I have been learning driving to Mr. SODHI last 10 day. His teaching way of driving when we stuck into the road. Everything is very good. Everything ਦੱਸਦੇ ਆ ਡਰਾਈਵਿੰਗ ਕਿਵੇਂ ਕਰਨੀ ਆ ਕਿਵੇਂ ਨਹੀਂ ਕਰਨੀ ਜਦੋਂ ਅਸੀਂ ਨਾ ਲੋਟ ਆਫ ਟ੍ਰੈਫਿਕ ਦੇ ਵਿੱਚ ਨਾ ਸਟਕ ਹੋ ਜਾਂਦੇ ਆ ਤੇ ਉਹ ਸਾਨੂੰ ਦੱਸਦੇ ਆ ਕਿ ਨਾ ਮਤਲਬ ਕਿਵੇਂ ਨਿਕਲਣਾ ਕਿਵੇਂ ਫਸਟ ਗੇਅਰ ਕਰਨਾ ਸੈਕੰਡ ਗੇਅਰ ਕਰਨਾ ਔਰ ਐਵਰੀਥਿੰਗ ਮਤਲਬ ਪ੍ਰੋਪਰ ਦੱਸਦੇ ਨੇ ਸੋ ਥੈਂਕ ਯੂ ਸੋ ਮਚ ਸਰ ਥੈਂਕ ਯੂ सेकंड गियर क्लच दबा के ठीक है।